ਮੌਸਮ ਬਦਲਣ ਦੇ ਨਾਲ ਅੱਜ ਕੱਲ ਹਰੇਕ ਬੰਦੇ ਨੂੰ ਖੰਘ ਜ਼ੁਕਾਮ ਹੋ ਰਿਹਾ ਹੈ। ਤੁਸੀਂ ਇਸ ਚੀਜ਼ ਨੂੰ ਬਣਾ ਕੇ ਖਾ ਲਵੋ, ਤੁਹਾਡੇ ਘਰ ਦੇ ਵਿੱਚੋਂ ਖੰਘ ਜ਼ੁਕਾਮ ਗਾਇਬ ਹੋ ਜਾਵੇਗਾ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, 20 ਰੁਪਏ ਦੀ ਖਸਖਸ ਲੈ ਲਵੋ ਅਤੇ 2 ਚਮਚੇ ਦੇਸੀ ਘਿਓ ਦੇ ਲੈ ਲਵੋ। ਫਿਰ ਤੁਸੀਂ ਦੇਸੀ ਘਿਓ ਨੂੰ ਥੋੜਾ ਗਰਮ ਕਰਕੇ ਉਸ ਦੇ ਵਿੱਚ ਥੋੜਾ ਜਿਹਾ ਬੇਸਣ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਭੁੰਨ ਲਵੋ ਅਤੇ ਫਿਰ ਉਸ ਦੇ ਵਿੱਚ ਖਸਖਸ ਪਾ ਲਵੋ। ਉਸ ਤੋਂ ਬਾਅਦ ਇਸ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵੋ ਅਤੇ ਜੇ ਤੁਹਾਨੂੰ ਸ਼ੂਗਰ ਨਹੀਂ ਤਾਂ ਇਸ ਦੇ ਵਿੱਚ ਤੁਸੀਂ ਲੋੜ ਮੁਤਾਬਕ ਮਿੱਠਾ ਪਾ ਲਵੋ। ਫਿਰ ਇਸ ਤੋਂ ਬਾਅਦ ਤੁਹਾਡਾ ਇਹ ਪ੍ਰਸਾਦ ਤਿਆਰ ਹੋ ਜਾਵੇਗਾ। ਫਿਰ ਇਸ ਪ੍ਰਸਾਦ ਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਨੇ 1 ਘੰਟਾ ਪਾਣੀ ਨਹੀਂ ਪੀਣਾ। ਫਿਰ ਦੇਖਣਾ ਤੁਹਾਨੂੰ ਕਮਾਲ ਦੇ ਰਿਜ਼ਲਟ ਮਿਲਣਗੇ। ਖੰਘ ਜ਼ੁਕਾਮ ਤੁਹਾਡੇ ਘਰ ਦੇ ਵਿੱਚੋਂ ਗਾਇਬ ਹੀ ਹੋ ਜਾਵੇਗਾ।